औज़ु बिल्लाहि मिनश शैतानिर रजीम, बिस्मिल्लाहिर रहमानिर रहीम। अस्सलामु अलैकुम दोस्तों, की हाल चाल जी? ठीक हो? उम्मीद करना सारे भाई खैरियत नाल होंगे। अल्लाह पाक तुहानू सारयां नू अपने हिफ्ज़-ओ-अमान च रखे। जिस तरह के तमाम दोस्तों नू कल इतलाह दी गई सी कि अज असी फैसलाबाद पिजन फ्लाइंग एसोसीएशन के चीफ एग्जैक्टिव उस्ताद राणा मुन्ना साहब उन्होंने नाल असी लाइव होवांगे। बहुत सारी अहम गुफ्तगू जिहड़ी अज उस्ताद राणा मुन्ना साहब की तरफों कोई फैसलाबाद की कबूतर परवरी के हवाले नाल जिहड़ी की जाएगी। उस तो अलावा जिहड़ा टूरनामेंट उड़ाया गया फैसलाबाद पिजन फ्लाइंग एसोसीएशन चौड़ी ग्रुप का 1,00,000 रुपये एंट्री वाला, कुछ उस हवाले नाल भी गुफ्तगू करांगे। और इस दे नाल नाल कुछ परफॉर्मेंस के हवाले नाल गुफ्तगू होएगी, कुछ कबूतरबाजी की गुफ्तगू होएगी। असीं पहुँच गए हैं जनाब उस्ताद राणा मुन्ना साहब के कोल, ते साडे कोई दोस्त ने कमालीए तो भी आए हुए ने नाल, राय साहब ने। की नाम है भाई ने? राय साहब, राय राय आरफ साहब, राय आरफ साहब ने जी कमालीए तो भी तशरीफ फरमा ने उस्ताद राणा मुन्ना साहब के कोल। ते दोस्तों रिक्वेस्ट है जी, जल्दी जल्दी प्रोग्राम नू शेयर करो ताकि असी अपना प्रोग्राम का आगाज़ करिए उस्ताद राणा मुन्ना साहब के नाल गुफ्तगू करिए, ताकि जिन्ने भी फैन फॉलोअर ने उस्ताद राणा मुन्ना साहब उन्होंने गुफ्तगू सुन सकन, उन्होंने मैसेज जिहड़ा भी हैगा फैसलाबाद की कबूतरबाजी के हवाले जो भी दोस्तों को मैसेज देना चाहते हैं वो मैसेज जिहड़ा वो भी तमाम दोस्तों तक पहुँचे। असी आगाज़ करते हैं अपना प्रोग्राम, शेयर करो जी तमाम दोस्त जिन्हें भी प्रोग्राम देख रहे हैं। लो जी दोस्तों, उस्ताद राणा मुन्ना साहब फखरे फैसलाबाद, चैंपियन फैसलाबाद। अस्सलाम वालेकुम उस्ताद मोहतरम, की हाल चाल जी? अस्सलाम, ठीक ठाक जी। लो जी नाल ने जी उस्ताद राय आरफ साहब ने जी कमालीए तो। राण साहब की हाल चाल है? ठीक हो, राजी हो? शुक्र अल्लाह पाक दा जी, तुसीं सुनाओ? अलहमदुल्ला, दुआवां उस्ताद जी तुहाडियां। माशाल्लाह जी, राणा साहब पहले तो तुहाडा बहुत शुक्रिया कि तुसीं सानूं दावत दित्ती, बुलाया कोई दोस्तां नूं अहम पैगाम देण वास्ते, उहदे वास्ते मैं तुहाडा बेहद मशकूर हाँ। ते तुहाडे फैन फॉलोअर ने माशाल्लाह बहुत ज़्यादा ने, कल दे ही दोस्त मैनूं पुछी जा रहे सी कदों लाइव होना, कदों होना, क्योंकि राणा साहब की गुफ्तगू बड़ी अच्छी लगती उन्हां नूं, दोस्तां नूं। और हमेशा तुहाडी गुफ्तगू दे विच कोई ना कोई एक खास वजह जरूर हुंदी है तुहाडे लाइव प्रोग्राम दे विच, इसलिए दोस्त जिहड़े ना बेसब्री नाल इंतजार कर रहे हुंदे आ। अच्छा उस्ताद जी, सब तो पहले तो मैं गुफ्तगू तुहाडे नाल करांगा, फैसलाबाद पिजन फ्लाइंग एसोसीएशन चौड़ी ग्रुप के तुसीं चीफ एग्जैक्टिव भी हो, तो जिहड़ा सीजन 2023 का जिहड़ा टूरनामेंट होया है, इहदी जिन्नी भी चेंजिंग जिन्नियां भी तब्दीलियां कीतियां गईयां वो तुसीं कीतियां, उस तो बाद एक टूरनामेंट ऐसा टूरनामेंट के दो सोच रहे सी कि कामयाब नहीं होना, ठीक है, लेकिन ये इन्ना क कामयाब होया कि दोस्तों की हैरत गुम हो गई। पहले तो इस टूरनामेंट के हवाले ना तुसीं दसना कि किस तरह सोच के तुसीं की सोच के इहदे थोड़े जिहे रूल रेगुलेशन चेंज किए और एक अच्छा टूरनामेंट तुसीं करवाया? देखो सब तो पहले तो अस्सलाम वालेकुम सारे दोस्तों, वालेकुम सलाम। मैं अज यह जो पैगाम एक देना, ये समझ दो कि मैं अपने फैसलाबाद के शौक को बचाने वास्ते एक कदम चुकना जी जी। ये नैगेटिविटी के पहलू जेड़े ना, मतलब अगर किसी को कोई नज़र आए भी तो उन्होंने इग्नोर करे जी, नैगेटिव कमेंट ना करे, बिल्कुल, मतलब कोई वैसे वो मतलब साढ़े लिए कोई लड़ाई कोई झगड़ा होना, पढ़ रहा कि उस्ताद मिठू लाली साहब के कोई शगिर्द ने डुडयाल आजाद कश्मीर आजाद वो ग्रुपां दे विच कोई तू मैं हुई तो दो भाइयों को फायर लग गए। अच्छा जी, फायरिंग चीज़ा ने मतलब साढ़े शौक न तबाह कर देना, बिल्कुल कर देना, कोई शक। तो पहले मैं अपनी गल कर लवा कि मैं सब तो पहले जिस बंदे ना वन टू वन बाजी लाना मैं ये गल कहना कि अगर मेरे ना बाजी लानी तो मेरे ना पोस्ट पोस्ट नहीं खेलना। हाँ बिल्कुल, ये मेरा असूल आ, कोई भी हो गए अच्छा नहीं लगता। बिल्कुल, हूँ कल एक पोस्ट जल्दी जी बनवाई गई ताड़े को, उदे वे चो एक क्लैरिकल मिस्टेक आ गई, उस्ताद लिखना असी भुल गए। अच्छा हाँ बिल्कुल, हाँ मैं ही बनाई। अच्छा उन्होंने इशू बनाया जा रहा है तो मैं बिल्कुल ऐसा बंदा नहीं, तो लिहाजा असी उसकी जस्टिफिकेशन भी दे दी है जी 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 जी। तो वो तो मैं उस टाइम जरा कितने बिजी सी, तुसीं मैनूं कहा जल्दी जल्दी यार बना दे, उहदे विच तुसीं ओ प्रोफेसर साहब या उस्ताद लिखना। हां जी उस्ताद दे मोहतरम नहीं साडे लई काबिल ने शराफत इकरार ने, लेकिन ओ मैं क्लीयरेंस हो गई मेरी उस ग्रुप दे नाल अलहम्दुलिल्लाह जी जी। हुण आईए अपने मुद्दे ते जी जी।
ਤੁਸੀਂ ਕੱਪ ਦਾ ਜ਼ਿਕਰ ਕੀਤਾ ਤੇ ਇੱਥੇ 1-to-1 ਬਾਜ਼ੀ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਜਦੋਂ 1-to-1 ਬਾਜ਼ੀ ਲੱਗਦੀ ਸੀ ਤੇ ਮਤਲਬ ਥੋੜਾ ਜਿਹਾ ਬੰਦੇ ਵਿੱਚ ਮੈਚੋਰ ਉਹ ਨਹੀਂ ਕਰਦੇ ਨਾ ਬਿਹੇਵੀਅਰ ਉਹਨਾਂ ਦਾ ਮੈਚੋਰ ਨਹੀਂ ਹੁੰਦਾ ਕੁਛ ਸ਼ਾਇਦ ਮੈਂ ਵੀ ਹੋਵਾਂ ਵਿੱਚ ਕੋਈ ਵੀ ਹੋਵੇ ਬਿਲਕੁਲ ਹੁਣ 5,000 ਦੀ ਜਾਂ 10,000 ਦੀ ਬਾਜ਼ੀ ਲੱਗੀ ਹੁੰਦੀ ਆ 1-to-1 ਤੇ ਮੁਨਸਫ ਤੇ ਮੁਨਸਫ ਤੇ ਸ਼ਾਮ ਨੂੰ ਕਿੱਥੋਂ ਆ ਗਿਆ ਤੇ ਕਿੱਥੇ ਚਲਾ ਗਿਆ ਮੈਂ ਸਾਰੀ ਸੋਚ ਵਿਚਾਰ ਕਰਕੇ ਆਪਣੇ ਸ਼ਹਿਰ ਦੇ ਸ਼ੌਕ ਲਈ ਆਪਣੀ ਯੂਨੀਅਨ ਨੂੰ 7-8 ਬੰਦੇ ਉਸਤਾਦ ਰਜ਼ਾਕ ਉਸਤਾਦ ਸ਼ਹਿਜ਼ਾਦਾ ਉਸਤਾਦ ਆਬਦ ਫਰਕਾਨ ਮੇਰੇ ਸਦਰ ਸਾਹਿਬ ਅੱਜ ਅਹਿਮਦ ਜ਼ਮਾਨ ਸਾਹਿਬ ਮੇਰੇ ਰਿਸਪੈਕਟਡ ਬਾਨੀ ਫੈਸਲਾਬਾਦ ਚੌਧਰੀ ਕਮਲ ਜ਼ਮਾਨ ਮਾਨ ਸਾਹਿਬ ਜੀ ਜੀ ਔਰ ਸਾਡੇ ਮੀਡੀਆ ਆਰਗਨਾਈਜ਼ਰ ਜ਼ੈਨ ਸਾਹਿਬ ਔਰ ਜਿਨ੍ਹਾਂ ਦਾ ਮੈਂ ਨਾਮ ਨਹੀਂ ਲਿਆ ਮਹਿਰ ਖਾਲਸ ਸਾਹਿਬ ਖਾਲਸ ਸਪਰਾਹ ਸਾਹਿਬ ਇਹਨਾਂ ਨੂੰ ਰਿਕੁਐਸਟ ਕੀਤੀ ਯਾਰ ਇੱਕ ਤਾਂ ਟਾਈਮ ਸ਼ੋਰਟ ਆ ਉੱਤੋਂ ਕਬੂਤਰ ਘੱਟ ਜਾਂਦੇ ਕੋਈ ਸਾਨੂੰ ਪਰਫੋਰਮ ਕਰਨ ਦਾ ਮੌਕਾ ਨਹੀਂ ਮਿਲਦਾ ਫਿਕਸ ਕਬੂਤਰਬਾਜ਼ੀ ਕਿਉਂਕਿ ਮੌਸਮ ਯਕਸਰ ਚੇਂਜ ਹੋ ਗਏ ਆ ਜੀ ਜੀ ਉਹ 5-5, 7-7 ਕਬੂਤਰ ਬਾਰਿਸ਼ 'ਚ ਚਲੇ ਜਾਂਦੇ ਅਤੇ ਇੱਕ ਇੱਕ ਦੋ ਦੋ ਰਹਿ ਜਾਂਦੇ ਕੀ ਪਰਫੋਰਮ ਕਰੀਏ ਸਾਲ ਬਾਅਦ ਹਾਂ ਫਿਕਸ ਕਬੂਤਰਬਾਜ਼ੀ ਚਲੋ ਯਾਰ ਇਹਨੂੰ ਥੋੜ੍ਹਾ ਜਿਹਾ ਚੇਂਜ ਕਰ ਲਈਏ ਜੀ ਜੀ ਉਹ ਚੇਂਜ ਦੇ ਵਿੱਚ ਇਹਨਾਂ ਲੋਕਾਂ ਦੀ ਬੜੀ ਮੈਂ ਬੜਾ ਮਸ਼ਕੂਰ ਹਾਂ ਇਹਨਾਂ ਨੇ ਮੇਰੀ ਗੱਲ ਮੰਨੀ ਅਤੇ ਇੱਕ ਕੱਪ ਆਰਗਨਾਈਜ਼ ਕਰ ਲਿਆ ਬਿਲਕੁਲ ਜਿਹਦੇ ਵਿੱਚ 7 ਬਾਜ਼ੀਆਂ ਕਰਤੀਆਂ ਗਈਆਂ 11 ਕਬੂਤਰ ਔਰ ਕਬੂਤਰ ਕੰਮ ਹੋਣ ਦੀ ਸ਼ਕਲ ਦੇ ਵਿੱਚ ਨਵਾਂ ਕਬੂਤਰ ਸ਼ਾਮਲ ਕਰਨ ਦਾ ਇਹਨਾਂ ਨੇ ਉਹ ਰੂਲ ਪਾਸ ਕਰ ਲਿਆ ਜੀ ਜੀ ਕੱਪ ਉਡਾਇਆ ਗਿਆ ਮਾਸ਼ਾਅੱਲਾ ਚੈਂਪੀਅਨ ਮੈਂ ਮੁਬਾਰਕਬਾਦ ਦਿਆਂਗਾ ਤਮਾਮ ਪੋਜੀਸ਼ਨ ਹੋਲਡਰਸ ਨੂੰ ਜੀ ਜੀ ਅਤੇ ਚੈਂਪੀਅਨ ਆਪਣੇ ਯਾਸਰ ਸਾਈ ਆਜ਼ਾਦ ਬਾਜਵਾ ਸਾਹਿਬ ਇਹਨਾਂ ਨੇ ਮਾਸ਼ਾਅੱਲਾ ਬਹੁਤ ਅੱਛਾ ਪਰਫੋਰਮ ਕੀਤਾ ਔਰ ਬਹੁਤ ਆਲਾ ਕਬੂਤਰ ਲੜਾਏ ਔਰ ਗੋਸ਼ੀ ਸਾਹਿਬ ਜੀ ਜੀ ਜਿਹੜੇ ਸਾਡੇ ਗਰੁੱਪ ਦੇ ਨੇ ਔਰ ਆਫਿਸ ਫੁਰਕਾਨ ਦੇ ਸ਼ਗਿਰਦ ਨੇ ਉਹ ਇਹਨਾਂ ਨੇ ਬਹੁਤ ਆਲਾ ਪਰਫੋਰਮ ਕੀਤਾ ਰਹੀ ਮੇਰੀ ਪਰਫੋਰਮੈਂਸ ਦੀ ਗੱਲ ਅਤੇ ਮੈਂ ਦੋ ਕੁ ਸਾਲ ਤੋਂ ਕਬੂਤਰਬਾਜ਼ੀ ਟੱਚ 'ਚ ਨਹੀਂ ਹਾਂ ਮਿਹਰਬਾਨੀ ਹੈ ਮੇਰੇ ਮਹਾਵਤ ਦੀ ਕਬੂਤਰ ਉਡਾਈ ਜਾ ਰਿਹਾ ਸਹੀ ਹੈ ਮਤਲਬ ਤੁਸੀਂ ਇਸ ਸੀਜ਼ਨ ਆਪਣੀ ਛੱਤ ਤੇ ਨਹੀਂ ਗਏ ਤਾਂ ਸ਼ਾਮ ਦੇ ਵਿੱਚ ਆ ਇਨਸ਼ਾਅੱਲਾ ਤੇ ਨੈਕਸਟ ਇਨਸ਼ਾਅੱਲਾ ਤਾਲਾ ਦੋ ਛੱਤਾਂ ਦਾ ਸ਼ੌਕ ਕਰਾਂਗੇ ਔਰ ਬੜਾ ਮਜ਼ਾ ਆਏਗਾ ਠੀਕ ਇਹ ਜਿਹੜਾ ਤੁਹਾਡੇ ਕੋਲ ਮੈਂ ਲਿਖਾਇਆ ਕਿ ਅਹਿਮ ਪੈਗਾਮ ਹਾਂਜੀ ਉਹ ਅਹਿਮ ਪੈਗਾਮ ਮੁੱਦੇ ਤੇ ਹਾਂਜੀ ਅਹਿਮ ਪੈਗਾਮ ਜਿਹੜਾ ਤੁਸੀਂ ਆਪਣੇ ਫੈਸਲਾਬਾਦ ਦੇ ਕਬੂਤਰ ਪਰਿਵਾਰ ਦੇ ਖਿਲਾੜੀ ਸਾਰੇ ਸ਼ੌਕੀਨ ਭਰਾ ਫੈਸਲਾਬਾਦ ਦੇ ਸੁਣ ਰਹੇ ਆ ਮੈਨੂੰ ਬਹੁਤ ਸਾਰੇ ਦੋਸਤ ਸੁਣਦੇ ਆ ਮੁਖਾਲਫ ਹਰੀਫ ਮੈਂ ਅੱਲਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਅਸੀਂ ਆਪਣੇ ਦਿਲੋਂ ਹਰ ਸ਼ੈ ਕੱਢ ਕੇ ਇਹ ਮੇਰਾ ਜ਼ਾਤੀ ਪੁਆਇੰਟ ਆਫ ਵਿਊ ਆ ਜੀ ਮੇਰੀ ਯੂਨੀਅਨ ਦੇ ਵਿੱਚ ਤਮਾਮ ਅਹੁਦੇਦਾਰ ਬੈਠੇ ਆ ਮੈਂ ਉਹਨਾਂ ਦਾ ਪਾਬੰਦ ਆ ਬਿਲਕੁਲ ਸ਼ਾਇਦ ਇਹਨੂੰ ਵਾਇਲੈਂਸ ਸਮਝਣ ਕਿ ਸਾਡੇ ਨਾਲ ਮਸ਼ਵਰਾ ਨਹੀਂ ਕੀਤਾ ਲੇਕਿਨ ਮੈਂ ਸਿਰਫ ਇੱਕ ਪੈਗਾਮ ਦੇਣ ਲੱਗਾ ਦੋਸਤਾਂ ਨੂੰ ਕਿ ਯਾਰ ਇਹੀ ਕੱਪ ਅਗਰ ਸਾਡੀਆਂ ਵੀ 30-35 ਛੱਤਾਂ ਹੋਣ ਜੀ ਜੀ ਔਰ ਫੈਸਲਾਬਾਦ ਦੇ ਚੋਟੀ ਦੇ ਪਲੇਅਰ ਜੀ ਜੀ ਚੋਟੀ ਦੇ ਪਲੇਅਰ ਜਿਹੜੇ ਬਿਲਕੁਲ ਸ਼ੌਕ ਨਹੀਂ ਕਰ ਰਹੇ ਬਾਉਂਡਰੀ ਲਾਈਨ ਤੋਂ ਬਾਹਰ ਬੈਠੇ ਜੀ ਜੀ ਉਹ ਵਿੱਚ ਆ ਕੇ ਸ਼ੌਕ ਕਰਨ ਤਮਾਮ ਅੱਛੇ ਔਰ ਖਾਸ ਔਰ ਸਾਫ਼ ਸੁਥਰੇ ਹਰੀਫ ਜੀ ਜੀ 1-to-1 ਬਾਜ਼ੀ ਤੋਂ ਇਲਾਵਾ ਜੀ ਇਸ ਕੱਪ 'ਚ ਸ਼ਮੂਲੀਅਤ ਕਰਨ ਔਰ ਮੇਰਾ ਨਹੀਂ ਖਿਆਲ ਕਿ ਦੁਨੀਆ ਸਾਨੂੰ ਵਾਚ ਕਰੇਗੀ ਮਤਲਬ ਤੁਹਾਡੇ ਕਹਿਣ ਦਾ ਕਿ ਜਿਹੜੇ ਫੈਸਲਾਬਾਦ ਦੇ ਦੂਸਰੇ ਗਰੁੱਪ ਬਣੇ ਹੋਏ ਨੇ ਠੀਕ ਹੈ ਤੁਸੀਂ ਉਹਨਾਂ ਨੂੰ ਵੀ ਵਿੱਚ ਮਤਲਬ ਦਾਵਤ ਬਿਲਕੁਲ ਅੱਛਾ ਠੀਕ ਹੈ ਉਹਨਾਂ ਨੂੰ ਦਾਵਤ ਇਹਨੂੰ ਸਮਝ ਲਓ ਇੱਕ ਮੈਂ ਇਹ ਕੀ ਕਹਿੰਦੇ ਉਹਨੂੰ ਸੁਲਾ ਦੀ ਕਾਵਸ਼ ਸਮਝ ਲਓ ਠੀਕ ਲੇਕਿਨ ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਸੁਲਾ ਦੀ ਕਾਵਸ਼ ਦੇ ਵਿੱਚ ਉਹ ਇਹ ਆ ਪੋਲੀਟੀਸ਼ੀਅਨਸ ਆਰ ਨਾਟ ਅਲਾਊਡ ਗੁੱਡ ਮੇਰੀ ਗੱਲ ਸਮਝ ਰਹੇ ਜੀ ਜੀ ਸਿਆਸਤ ਨਾਟ ਜਿਨ੍ਹਾਂ ਨੇ ਇਸ ਸ਼ੌਕ ਨੂੰ ਖਰਾਬ ਕਰਨ ਲਈ ਸਿਆਸਤ ਕੀਤੀ ਚੌਧਰਾਂ ਵਿਖਾਈਆਂ ਅਲਹਮਦੁਲਿਲਾ ਉਹ ਬੰਦੇ ਇਸ ਕੱਪ 'ਚ ਨਹੀਂ ਹੋਣਗੇ ਉਹ ਇਸ ਕੱਪ 'ਚ ਨਹੀਂ ਹੋਣਗੇ ਨਹੀਂ ਹੋਣਗੇ ਜਿਨ੍ਹਾਂ ਨੇ ਮਤਲਬ ਦੋ ਯੂਨੀਅਨਾਂ ਫੈਸਲਾਬਾਦ ਦੀਆਂ ਮੈਂ ਕਿਹਾ ਜੀ ਬਸ ਜਿੱਥੇ ਮੇਰਾ ਮੈਨੂੰ ਲੱਗਾ ਜੀ ਜੀ ਕਿ ਮਤਲਬ ਮੈਂ ਵਾਂ ਮੁੰਨਾ ਬੈਠਾ ਜੀ ਜੀ ਕਿਤੇ ਮੈਂ ਵੀ ਗਲਤ ਹੋਵਾਂਗਾ ਬਿਲਕੁਲ ਮੈਂ ਜਿਹੜੀ ਟੂਰਨਾਮੈਂਟ ਕਮੇਟੀ ਬਣੇਗੀ ਜੀ ਜੀ ਜਿਹੜੀ ਇਸ ਟੂਰਨਾਮੈਂਟ ਨੂੰ ਆਰਗਨਾਈਜ਼ ਕਰੇਗੀ ਜੀ ਜੀ ਮੈਂ ਉਹਦੇ ਨਹੀਂ ਹੋਵਾਂਗਾ ਤੁਸੀਂ ਨਹੀਂ ਹੋਵੋਗੇ ਨਹੀਂ ਸਹੀ ਮੇਰੀ ਗੱਲ ਸਮਝ ਰਹੇ ਜੀ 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 ਇਹ ਜਿਹੜੇ 25-30 ਬੰਦੇ ਨੇ ਇਹ ਬੰਦੇ ਇਸ ਕੱਪ ਨੂੰ ਆਰਗਨਾਈਜ਼ ਕਰਨਗੇ ਜੀ ਬਾਨੀ ਸਾਡੇ ਸਦਾ ਤੋਂ ਅੱਲਾ ਪਾਕ ਉਹਨਾਂ ਨੂੰ ਸਿਹਤ ਦੇਵੇ ਤੰਦਰੁਸਤੀ ਦੇਵੇ
लंबी जिंदगी दे बहुत कुर्बानियां ने साड़ी कबूतरबाजी लिए किसे तारफ दे मुहताज नहीं। चौधरी कमर जमान अवान साहब। हाँ जी बिल्कुल ठीक है जी। बानी ने उही साडे सरप्रस्त ने हाथ दे थले ही असी जम्मे पले हाँ उन्हां दा ही सारा कुछ। गुड। ये कहने का मकसद ये नहीं कि किसी की मैं मतलब कि दूसरे ग्रुप चो बंदिया किसी की कोई हदक नहीं। तुसी एक कदम चुकोगे अगला एक कदम चुकेगा आखिर तुसी किते करीब आके अपने शौक तक पहुंच जाओ पहुंच जाओ अपनी मंजिल तक पहुंच जाओगे। अच्छा मैं ये चाहना कि कप जेठ दौड़े 1,00,000 एंट्री का जी जी सात रोज आई सात रोज आई जिस तरह हूं उड़े चैंपियनशिप एवरेज का मतलब जो चैंपियन हो गए चैंपियन फैसला ठीक हो गया। दूसरा मैं चाहना असूज कप 50,000 एंट्री असूज कप हाँ जी ठीक है 3 रोजा घटिया पान ठीक है जेड़ा एवरेज चैंपियन बने ओही चैंपियन सही। तीसरा मैं चेतर कप ऑर्गेनाइज करना चाह रहा दोस्तों के नाल मिल के मैं नहीं मेरी यूनियन भी मैं इन्होंने सारे दोस्तों अपने सदर साहब न अपने सरप्रस्त रिक्वेस्ट करांगा परसनली रिक्वेस्ट करांगा कि यार मेरी एक जाती राय है अगर तुम एक्सैप्ट करो तो बुरा ना लगे जी जी तो ये मेरे नाल मिल के ये काम करो बिल्कुल सही ठीक है जी मतलब तुसी ले उन्हां नाल करोगे करांगे इंशाल्लाह सही। अच्छा चेतर कप होएगा 25,000 एंट्री का 3 रोजा ठीक हो गया घटिया पान पान यानी कि कबूतर कम हो जाएगा तो जगह नया पा सकते। अच्छा एक वांडे उड़िया करेगा जिस तरह कराची का माशाल्लाह मसाली शौक है जी जी उहदे विच एक वांडे हुंदा पहले शो प्रवास 10-15 दिन पहले वो एक 10-10,000 एंट्री के 3 कपां दे नाल असीं मनसूब करांगे हामी क्यों ने जी जी मतलब रूल चेंज किया गया किस वजह तों वन टू वन देखो एक तो जुए दे एलीगेशन आते हैं जी जी दूसरा हर बंदे च कुवत बर्दाश्त कम जो असी एक दूजे के उत्ते कोई तोहमत कितों लगती है गल का रुख बदलते छोटी जी गल विचों फड़ के ग्रुपां चल जाती ग्रुपां तो अगे चले जाती मतलब यह है कि तुहाडी लड़ाई हो गई जो एक दफा बदमजगी हो जाए तो फिर तुहाडा पूरा शौक ही बदमजगी की नजर हो जाता बिल्कुल। अच्छा सब तो नाल इस कप के विच मैं यह गल करांगा कि कोई सिफारशी मुनसफ नहीं आणगे बिल्कुल सही यही 25 to 30 or 35 बंदे बैठणगे एक जगह ते हर टूरनामेंट की अलहदा एक टूरनामेंट कमेटी ऑर्गेनाइज करेंगे सही सब की मशावरत दे नाल सही बैठ के कट्ठे ठीक है जी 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 वो जिहड़ी 7 रुकनी टूरनामेंट कमेटी होएगी वो एदी टोटल केयर टेकर होएगी बिल्कुल सही इन्हां टूरनामेंट इन्हां तिन्हां टूरनामेंटां दी तिन्हां ठीक है। अच्छा उन्हां दा फैसला ही एंड अटल होएगा उन्हां दा फैसला अटल होएगा। अच्छा उन्हां सत्तां दे विचों असी मतलब ओपन एक वोटिंग कराने हैं वो कुछ बंदे वोट खिलाफ दे दिंदे कुछ हक दे दिंदे मुखालफत वधदी उहदा भी मैं एक सोचिया हल उहदे विच मैं सोचिया कि एक वाइट पेपर दिता जाएगा जी जी या क्रॉस या गुड वो एक डब्बे च पा देंगे ठीक है वो टूरनामेंट कमेटी के नाल बैठे सदर साहब होणगे या बानी होणगे वो खोल के कहणगे भी ए इन्ने क्रॉस निकले ते इन्ने गुड निकले फैसला इहदे हाथ विच आउंदा बिल्कुल जिहदा कोई चैलेंज नहीं होएगा बिल्कुल ठीक है जी ठीक है। उहदे विच इह वी नहीं पता लगेगा किन्ने की वोट पाया किन्ने की वोट पाया किसे दी कोई मुखालफत वी नहीं तल लगेगी उत्थे कायम। अच्छा सब तो पहले मैं दावत देंगा देखो गिले शिकवे कोई नहीं क्रिटिसिजम कोई नहीं बिल्कुल बी पॉजिटिव कोई बंदा नैगेटिव ना सोचे हाँ फिर मैं मीडिया लाना जी जी इस कप दे मीडिया जिहड़ी मेरी जाती राय है जी जी मेरी जाती राय है कि जैन जट नंबर 1 नंबर 2 तुसी जी जी नंबर 3 अली शाह जी। अच्छा ये जो तो टूरनामेंट उड़नगे जैन और तुहाडी आपस दे विच ओ होएगी कन्वर्सेशन ठीक है कि अज तुसी इन्हां 7 छतां नूं कंट्रोल करना नवीब भाई तुसी इन्हां नूं करना मैं इन्हां नूं करना ठीक है किसे भी छत ते कोई भी मीडिया दा नुमाइंदा किसे टाइम भी जा के कबूतरां दी मूवी बना सकदा बिल्कुल सही वो बकायदा मुनसब नूं पुछणगे कि जनाब
ਤੁਸੀਂ ਇੱਥੇ ਬਿਲਕੁਲ ਠੀਕ ਹੋ, ਈਜ਼ੀ ਹੋ, ਐਨੀ ਪ੍ਰੋਬਲਮ ਜੀ ਜੀ ਨਹੀਂ ਜੀ। ਛੱਤ ਮਾਲਕ ਦਾ ਛੋਟਾ ਜਿਹਾ ਇੱਕ ਤਾਰਫ ਹੋਏਗਾ ਜੀ ਜੀ, ਗੱਲਬਾਤ ਹੋਏਗੀ, ਮੁਹੱਬਤ ਨਾ ਹੋਏਗੀ, ਕਿੰਨੇ ਬੈਠੇ ਕਿੰਨੇ ਉੱਪਰ, ਬਿਲਕੁਲ ਉਹ ਇੱਕ ਗਰੁੱਪ ਬਕਾਇਦਾ ਬਣੇਗਾ। ਔਰ ਮੇਰੇ ਪੂਰੇ ਸ਼ਹਿਰ ਦੇ ਸ਼ੌਕੀਨ ਜਿਤਨੇ ਵੀ ਆ ਉਸ ਗਰੁੱਪ 'ਚ ਐਡ ਕੀਤੇ ਜਾਣਗੇ, ਮੇਰੀ ਗਰੰਟੀ। ਖਵਾ ਕੋਈ ਰੇਹੜੀ ਵਾਲਾ, ਖਵਾ ਕੋਈ ਤੰਦੂਰ ਵਾਲਾ, ਚਾਹੇ ਉਹ ਅਮੀਰ ਚਾਹੇ ਗਰੀਬ, ਘਰ ਬੈਠੇ ਉਹਨੂੰ ਵਾਚ ਕਰਨਗੇ, ਠੀਕ ਹੈ, ਬਿਲਕੁਲ, ਤਾਂ ਕਿ ਉਹ ਸ਼ੌਕ ਉਹ ਵੀ ਦੇਖ ਲੈਣ। ਕਿਉਂਕਿ ਕੁਛ ਬੰਦੇ ਕਹਿੰਦੇ ਕਿ ਇਹ ਪੈਸੇ ਵਾਲੇ ਬੰਦਿਆਂ ਨੇ ਹਾਈਜੈਕ ਕਰ ਲਿਆ, ਅਸੀਂ ਇਸ ਰਵਾਇਤ ਨੂੰ ਵੀ ਖਤਮ ਕਰ ਖਤਮ ਕਰਨਾ। ਅੱਛਾ ਜੀ, ਉਹਦੇ ਵਿੱਚ ਫਿਰ ਮੈਂ ਕਹਾਂ ਕਿ ਮੇਰੀ ਇਹ ਜ਼ਾਤੀ ਰਾਏ ਆ ਜੀ ਜੀ, ਠੀਕ ਹੈ ਜੀ ਜੀ ਜੀ। ਇਹਦੇ ਵਿੱਚ ਕੋਈ ਕਿਸੇ ਦੀ ਕੋਈ ਸਲਾਹ ਨਹੀਂ, ਪਹਿਲੇ ਕਿਸੇ ਬੰਦੇ ਦੇ ਨਾਲ ਕੋਈ ਮਸ਼ਾਵਰਤ ਨਹੀਂ ਕਰਨੀ, ਸਹੀ ਹੈ। ਸਭ ਤੋਂ ਪਹਿਲੇ ਮੈਂ ਇਸ ਕੱਪ ਦੇ ਵਿੱਚ ਜੀ ਜੀ ਆਉਣ ਲਈ ਦਾਵਤ ਦਿਆਂਗਾ ਉਸਤਾਦ ਐਸ ਐਨ ਪੁਰੀ ਰੁਸਤਮ ਏ ਫੈਸਲਾਬਾਦ, ਸਹੀ, ਗੁੱਡ। ਉਸ ਤੋਂ ਬਾਅਦ ਚੌਰੀ ਰਾਓ ਸਾਹਿਬ, ਇਹਨਾਂ ਦੇ ਦਸਤੇ ਰਾਸਤਾ ਅਸਗਰ ਖਾਨ ਡੁੰਬੜ ਸਾਹਿਬ ਜੀ, ਰਾਣਾ ਮੁਬੱਸ਼ਰ ਸਾਹਿਬ, ਸ਼ੇਖ ਤਾਰਕ ਸਾਹਿਬ, ਉਸਤਾਦ ਅਮਰ ਅਬਾਸ ਸਾਹਿਬ, ਕਾਲਾ ਡੁੱਗਰ ਸਾਹਿਬ, ਉਮਰ ਗੁੱਜਰ ਸਾਹਿਬ, ਨਈਮ ਸ਼ੀਸ਼ੇ ਵਾਲੇ ਜੀ, ਮੇਰਾ ਭਾਈ ਮਹਿਰ ਭੋਲਾ ਮੰਡੀ ਵਾਲੇ ਜੀ, ਮਹਿਰ ਇਰਫਾਨ ਸਬਜ਼ੀ ਮੰਡੀ ਵਾਲੇ, ਉਸਤਾਦ ਇਮਰਾਨ ਫੈਸਲ ਜੀ, ਉਸਤਾਦ ਡਾਰ ਬੰਮਾ ਵਾਲੇ ਜੀ, ਰਾਣਾ ਇਫਤਖਾਰ ਸਾਹਿਬ ਜੀ, ਕੁਛ 16-17-18 ਚੱਕਾਂ ਸਾਡੀਆਂ ਜੀ, ਬਿਲਕੁਲ। ਅਗਰ ਮੈਂ ਕੋਸ਼ਿਸ਼ ਕਰਕੇ 12-14-15 ਬੰਦਾ ਅਸੀਂ ਅਗਰ ਇਹ ਛੱਤਾਂ ਇਕੱਠੀਆਂ ਕਰ ਲਈਏ ਰਿਕਵੈਸਟ ਕਰਕੇ ਜੀ ਜੀ, ਗਿਲੇ ਸ਼ਿਕਵੇ ਭੁਲਾ ਕੇ ਭੁਲਾ ਕੇ ਇਹ ਬੰਦੇ ਆ ਜਾਣ, ਇਹ ਬੰਦੇ ਬੈਠ ਕੇ ਲਾਏ ਅਮਲ ਤਿਆਰ ਕਰ ਲੈਣ ਜੀ ਜੀ, ਸੱਤ ਰੁਕਣੀ ਕਮੇਟੀ ਬਣਾ ਲੈਣ ਜੀ ਜੀ, ਕੋਈ ਨੀਚਾ ਨਹੀਂ ਕੋਈ ਉੱਚਾ ਨਹੀਂ, ਬਿਲਕੁਲ ਸਹੀ, ਕਿਸੇ ਦੀ ਇੱਕ ਬਰਾਬਰ ਤਰ੍ਹਾਂ ਨਹੀਂ ਕਰ ਰਿਹਾ ਜੀ, ਕਿਸੇ ਦਾ ਮੈਂ ਕੱਢ ਉੱਚਾ ਨਹੀਂ ਕਰ ਰਿਹਾ, ਨਾ ਨਾ ਬਿਲਕੁਲ। ਅੱਛਾ ਰਣ ਸਾਹਿਬ, ਇਹਦੇ ਵਿੱਚ ਇੱਕ ਛੋਟਾ ਜਿਹਾ ਕੁਐਸਚਨ ਕਰਾਂਗਾ, ਬਹੁਤ ਸਾਰੇ ਦੋਸਤ ਨੇ ਜਿਸ ਤਰ੍ਹਾਂ ਕਿ ਪਹਿਲਾਂ ਵੀ ਸੁਲਾਹ ਦੀਆਂ ਗੱਲਾਂ ਹੁੰਦੀਆਂ ਰਹੀਆਂ, ਲੋਕਾਂ ਤੱਕ ਪਹੁੰਚਦੀਆਂ ਰਹੀਆਂ ਖਬਰਾਂ, ਲੇਕਿਨ ਸੁਲਾਹ ਨਹੀਂ ਸੀ ਹੁੰਦੀ, ਐਂਡ ਦਾ ਜਵਾਬ ਮਿਲਦਾ ਯਾਰ ਹੋਈ ਹੀ ਨਹੀਂ। ਉਹ ਬਾਜ਼ ਲੋਕ ਇਹ ਗੱਲਾਂ ਕਰਦੇ, ਕਹਿੰਦੇ ਯਾਰ ਇਹਨਾਂ ਦੀਆਂ ਚਿਤਰਾਵਾਂ ਦੀਆਂ ਲੜਾਈਆਂ, ਇਹਨਾਂ ਦੀਆਂ ਅਹੁਦਿਆਂ ਦੀਆਂ ਲੜਾਈਆਂ, ਜਾਂ ਕੀ ਹਿਸਾਬ ਕਿਤਾਬ ਹੈ, ਤੁਸੀਂ ਹੁਣ ਦਾਵਤਨਾਮਾ ਦੇ ਰਹੇ ਹੋ ਦੋਸਤਾਂ ਨੂੰ, ਮੈਂ ਆਪਣੇ ਤੋਂ ਸ਼ੁਰੂ ਕਰਦਾ ਜੀ, ਸ਼ਾਇਦ ਮੈਨੂੰ ਵੀ ਕੁਝ ਹੋਰ ਹੀ ਸਮਝਦਾ ਹੋਵੇ ਵਿੱਚ। ਹਾਂ ਬਿਲਕੁਲ, ਸਭ ਤੋਂ ਪਹਿਲੇ ਮੈਂ ਆਪਣਾ ਅਹੁਦਾ ਜਿੰਨੇ ਲੈਣਾ ਮੇਰੇ ਕੋਲ ਲੈ ਸਕਦਾ, ਤੁਸੀਂ ਆਪਣਾ ਅਹੁਦਾ ਦੇਣ ਨੂੰ ਤਿਆਰ? ਮੈਂ ਬਿਲਕੁਲ ਠੀਕ ਹੈ, ਮੈਂ ਸਟੇਜ ਤੇ ਵੀ ਨਹੀਂ ਆਣਾ, ਗੁੱਡ, ਮੈਨੂੰ ਸਟੇਜ ਤੇ ਵੱਡੀ ਕੁਰਸੀ ਨਾ ਦਿਓ, ਠੀਕ ਹੈ, ਮੈਂ ਆਮ ਆਵਾਮ ਚ ਬੈਠਾਂਗਾ, ਸਹੀ ਹੈ, ਠੀਕ ਹੈ ਜੀ, ਸਹੀ, ਮੇਰੀ ਗੱਲ ਸਮਝ ਗਏ? ਮੈਂ ਸਮਝ ਗਿਆ, ਮੈਂ ਇਸ ਬਾਰਿਸ਼ ਦਾ ਪਹਿਲਾ ਕਤਰਾ ਬਣਨਾ, ਇਹਦਾ ਜਵਾਬ ਇਹ ਹੈ, ਬਿਲਕੁਲ ਸਹੀ, ਕੋਈ ਵਨ ਮੈਨ ਸ਼ੋਅ ਨਹੀਂ ਹੋਏਗਾ, ਗੁੱਡ, ਕੋਈ ਵਨ ਮੈਨ ਸ਼ੋਅ ਨਹੀਂ ਹੋਏਗਾ, ਹਰ ਫੈਸਲਾ ਓਪਨ ਹੋਏਗਾ, ਓਪਨ ਹੋਏਗਾ, ਔਰ ਕਮੇਟੀ ਦੇ ਵਿੱਚ ਹੋਏਗਾ, ਕਿਸੇ ਦੇ ਉੱਚੇ ਨੀਵੇਂ ਕਬੂਤਰ ਦੀ ਡੰਡੀ ਨਹੀਂ ਵੱਜੇਗੀ ਇਨਸ਼ਾਅੱਲਾ, ਸਹੀ ਹੈ। ਔਰ ਮੈਂ ਉਮੀਦ ਕਰਦਾ ਕਿ ਮੇਰੇ ਜਿਤਨੇ ਦੋਸਤ ਆ ਜੀ ਜੀ, ਜਿਨ੍ਹਾਂ ਦੇ ਮੈਂ ਨਾਮ ਲਏ ਆ ਜੀ ਜੀ, ਇਹ ਬੜੇ ਚੋਟੀ ਦੇ ਪਲੇਅਰ ਆ, ਅੱਛੇ ਨਾਮਾਂ ਲਏ ਔਰ ਬੜੇ ਆ, ਅੱਛੇ ਪਲੇਅਰ ਨੇ, ਸਾਫ ਸੁਥਰੇ ਪਲੇਅਰ ਜੀ। ਮੈਂ ਚਾਹੁੰਦਾ ਸੀ ਕਿ ਚੈਂਪੀਅਨਸ ਸਾਰੇ ਉੜਨ, ਬਿਲਕੁਲ, ਅਗਰ ਫੈਸਲਾਬਾਦ ਦਾ ਇੱਕ ਸ਼ੌਕ ਹੋਏ, ਅੱਛਾ ਸ਼ੌਕ ਹੋਏ, ਵੱਡੇ ਪਲੇਅਰ ਦਾ ਸ਼ੌਕ ਹੋਏ ਕਿ ਉਹਨੂੰ ਦੁਨੀਆ ਦੇਖੇ, ਬਿਲਕੁਲ ਸਹੀ, ਠੀਕ ਹੈ ਜੀ, ਬਕਾਇਦਾ ਇੱਕ ਪੇਜ ਬਣੇ ਜਿਹਦੇ ਉੱਤੇ ਰਿਜ਼ਲਟਸ ਡੇਲੀ ਦੇ ਆਣ, ਬਿਲਕੁਲ। ਅੱਛਾ ਹੁਣ ਮੈਂ ਆਪਣੀ ਗੱਲ ਆ ਜਾਂਦਾ, ਅਗਰ ਮੈਂ ਇਸ ਕੋਸ਼ਿਸ਼ 'ਚ ਨਾਕਾਮ ਰਿਹਾ ਜੀ ਜੀ, ਮੈਂ ਆਪਣੀ ਗੱਲ ਕਰਦਾ ਜੀ ਜੀ, ਅਤੇ ਜਿਸ ਤਰ੍ਹਾਂ ਮੈਂ ਪਹਿਲੇ ਵੀ ਇਹਨਾਂ ਗੱਲਾਂ ਨੂੰ ਇਸ ਕਬੂਤਰਬਾਜ਼ੀ ਤੋਂ ਜ਼ਰਾ ਪਿੱਛੇ ਹਟਾਂ, ਅਤੇ ਮੈਂ ਬਕਾਇਦਾ ਆਪਣੀ ਰਿਟਾਇਰਮੈਂਟ ਦਾ ਕਬੂਤਰਬਾਜ਼ੀ ਤੋਂ ਐਲਾਨ ਵੀ ਕਰ ਦੇਣਾ। ਅੱਛਾ, ਨਹੀਂ ਸਮਝੇ? ਸਮਝ ਗਿਆ, ਯਾਨੀ ਕਿ ਤੁਹਾਡਾ ਮਕਸਦ ਗੱਲ ਕਰਨਾ, ਤੁਹਾਨੂੰ ਮਜ਼ਾ ਨਹੀਂ ਆ ਰਿਹਾ ਸ਼ੌਕ ਦਾ, ਮੇਰੀ ਗੱਲ ਸਮਝ ਗਏ? ਮੈਂ ਜਿੱਥੇ ਜਾਣਾ ਕਿੱਥੇ ਜਾਣਾ ਕਿ ਤੁਹਾਡਾ ਸ਼ੌਕ ਯਾਰ ਮਸਾਲੀ ਹੁੰਦਾ ਸੀ, ਮੈਂ ਕਿਹਾ ਯਾਰ ਇਹਦੇ ਗੱਲ ਜਾਇਜ਼ ਆ ਕਿ ਮੇਰੇ ਸ਼ੌਕ ਦੇ ਮਤਲਬ ਮੇਰੇ ਸ਼ਹਿਰ ਦੇ ਪਰਿੰਦਿਆਂ ਦਾ ਨਾਮ ਬੜੇ ਬੜੇ ਉਸਤਾਦ ਲੈ ਰਹੇ ਜਿਹੜੇ ਇਸ ਟਾਈਮ ਚੈਂਪੀਅਨ ਨੇ, ਚੈਂਪੀਅਨ ਦੀ ਦੌੜ ਦੇ ਵਿੱਚ ਸਫੇ ਅਵਲ ਦੇ ਪਲੇਅਰ ਨੇ, ਤੇ ਮੇਰੇ ਸ਼ਹਿਰ ਦਾ ਸ਼ੌਕ ਹੀ ਮੁੱਕ ਗਿਆ ਜਿਨ੍ਹਾਂ ਕੋਲ ਪਰਿੰਦੇ, ਬਿਲਕੁਲ, ਮੈਨੂੰ ਅੰਦਰੋਂ ਤਕਲੀਫ ਹੋਈ ਤੇ ਮੈਂ ਇਹ ਕਦਮ ਉਠਾਇਆ ਬਗੈਰ ਕਿਸੇ ਨੂੰ ਪੁੱਛੇ, ਸਹੀ, ਭਾਵਾਂ ਮੇਰੀ ਯੂਨੀਅਨ ਮੈਨੂੰ ਆਪਣੀ ਯੂਨੀਅਨ ਚੋਂ ਕੱਢ ਦੇਵੇ, ਲੇਕਿਨ ਮੈਂ ਸਹੀ ਅੱਲਾ ਨੂੰ ਆਦਰ ਨਾਦਰ ਜਾਣ ਕੇ ਕਹਿੰਦਾ, ਕੋਈ ਮੇਰੇ ਅੰਦਰ ਗੁਗਜ਼ ਨਹੀਂ,
जी कोई किसी का मैं कद नहीं छोटा कर रहा, जी किसी का कद वड्डा नहीं कर रहा। बिल्कुल मैं चाहता सी 30, 32, 35, 36 प्यार मुहब्बत ना बैठन और शौक कर और शौक कर। फिर एक गल कहना, जिन्ना सियासत कीतियां जिन्ना चौधरी कीतियां वो इस कप का हिस्सा नहीं होंगे, नहीं होंगे। ठीक है जी, सही। तो जी मेरी गल आ, मैं फिर एक गल कहना कि बिल्कुल मेरा अहुदा मैनू नहीं चाहिए, मेरा अहुदा जिहड़ा मर्जी लै लवे। और मैं इहदे विच अहुदिआं दा जिक्र ही नहीं कर रहा, किसी यूनियन का जिक्र नहीं हो रहा अहुदिआं दा। देखो तुसीं किसी टारगेट नूं अचीव करना तुहानूं कुर्बानियां देनियां पैंदियां। बिल्कुल इंजी है, तुसीं उस टारगेट नूं अचीव करन लई अपना कुछ छड़ना भी है। कोई खाली जगह छड़ांगा तो नवी जगह, हाँ बिल्कुल नवी बनेगी। दरवाजा मैं खोलांगा तो अंदर कोई आएगा। बिल्कुल। तो चौरी कमर जमान अवान साहब नूं मेरी ये रिक्वेस्ट है परसनली जी जी कि मैं बहुत सारी गल्लां उन्हां को सिखियां जी जी समझ गए जी। उन्होंने एक गल की कि बेटा अगर दो बंदे लड़दे होंगे एक मिसाल बड़ी आला जी, तो जे मैं उन्होंने बीज बचाओ करावगा तो मैनू चाहिए कि कमरे का थोड़ा बूआ खोल दा, कि एक मरण लगे चलो बूआ खुला बाहर तो भजूगा, बाहर तो भज, जे मैं बाहर ही बूआ ला दूंगा एक मर के ही निकलना, एक मर के ही निकलना। मैं तो भाई ये हवाल ही बूआ खोल रहा, नहीं अच्छा डिसीजन है तुहाडा माशाल्लाह। देखो इहनू कोई नैगेटिव लै लवे, इहनू कोई पॉजिटिव लै लवे, नवीन भाई इहदा मैनू इलम नहीं। और बिल्कुल जिहड़े मेरे नाल चले इस तहरीक च जी जी मेरा जिन्होंने साथ दिता जी जी जी, क्योंकि कुछ एक दो तीन नाम तो नहीं मैं लैणा कोई शर पसंद नासर सी जिहड़े शौक नूं खराब करना चाहते सही मैनू टारगेट करके। बिल्कुल ठीक है जी, सही। उन्हां बंदिआं दा मैं सारी जिंदगी मशकूर रहांगा और बिल्कुल ये दिल जो ख्याल कढ देण कि मैं कल्ला अगे जा रहा वा सब नूं नाल लै के जा रहा। सही, यानी कि तुम सारा नाल लैके जाओ। सही, बल्कि मैं मेरी कोशिश है कि उन्होंने तो इन्होंने बुलावा जी जी एक जगह कट्ठे करा जी, इन्हों के गिले शिकवे खत्म करा। बिल्कुल, उन्होंने भी तुम मेरे भाई मेरे को आओ जी जी, काफी खुश खुराक आदमी है मैं, इंशाल्लाह हर कष्ट जेड़ा मैं ऑर्गेनाइज करांगा उस खुश खुराकी होएगी। सही, दोस्त कट्ठे होके बैठेंगे जी जी, ते उठे अपना तुसी आ मुनसफा दा कप दा हां सारा मतलब ऑर्गेनाइज कर लो। पहला बहादुर कबूतर इहदा भी इनाम होवे, आखरी बहादुर कबूतर दा भी इनाम होवे, सुपर एवरेज दा होवे, सुपर एवरेज दा होवे, साडे सीयत बंदे कोलो स्पोंसर करन। बिल्कुल, मैं भी कर सकदा पूरी करे असगर खान दुंबड़ जी जी, शहजादा कसाई हाफिज़ फुरकान साहब जी, जी सारे दोस्त इनू हुण शौक नूं बचाण। बिल्कुल, ते ए मैं एक कदम चुकिया कि मेरे शहर का शौक किसी तरीके बच जावे जी जी। और ए तू तू मैं ए ए पोस्टा पास्टी, क्योंकि एक अद्धे दिन च साडे वालों भी हुई साडे खिलाफ भी हुई, उहदे विच क्लैरिकल मिस्टेक आई जिहनूं बड़ा इशू बनाना बनाया जा रहा सी, लेकिन उह मैं खत्म कर दिता क्योंकि इशू है ही नहीं जी जी। ठीक है जी, कोई किसे दी तसदीक नहीं कर सकदा। बिल्कुल, किसे वेले काल दे विच हो जांदा कोई लफ़ज़ उर्दू च होई हो जांदा, ते उहदे लई कोई उह ऐसी गल नहीं साडे दिल च कोई गल नहीं। ते मैं चाहुंदा सी कि तमाम दोस्त मेरा ये पैगाम सुन जी जी और इनू पॉजिटिव लैन और फैसलाबाद शौक करना। मेरे शहर फैसलाबाद का नाम गुआ चुके हैं, इनू दोबारा जिंदा करना तुसी दोस्तां ने। बिल्कुल, मैं कला तो कुछ भी नहीं कर सकता। नहीं जी, कोई भी कला कुछ नहीं। बिल्कुल, मतलब मैं तो जीरो हाँ। ठीक है जी जी जी, मेरी यूनियन वाले मेरे नाल पैर वधाण जी जी, मेरी रिक्वेस्ट नूं मनन जी, मैं इन्हां दोस्तां नूं दावत देवां जिन्हां दे नाम रह गए, मैं माजरत चाहना जिन्हां दे मैनूं आंदे सी जिहड़े अच्छे शौक करदे मैनूं नज़र आए जी जी, ते मैं उन्हां नूं रिक्वेस्ट करांगा कि तुसी भी पॉजिटिव हो के सोचो कि फैसलाबाद दे शौक नूं असीं उपर लैके जाणा कि नीचे होर ग्राउंड कर देना। बिल्कुल, ठीक है जी। बिल्कुल बिल्कुल, ते होर कोई तुसी सवाल करना ते कर लो। राणा साहब, सब तो पहले तो बहुत सारे मैसेजेस, बहुत सारे दोस्त तुहानूं सलाम कह रहे हैं। वालेकुम सलाम, जिन्हां ने सलाम नहीं कीता उहनूं मेरे वल्लों अस्सलाम वालेकुम। लो जी दोस्तों, बहुत सारे मैसेजेस ने, हुण सारे मैसेजेस नहीं पढ़ सकते, सारे जवाबात नहीं असीं हुण दे सकते, उहदी माजरत है।
ਤੇ ਮੇਰੀ ਤਰਫੋਂ ਵੀ ਵਾਲੀਕਮ ਸਲਾਮ ਹੈ ਸਾਰਿਆਂ ਦੋਸਤਾਂ ਨੂੰ। ਦੋਸਤਾਂ ਨੂੰ ਮੁਬਾਰਕਬਾਦ ਦੇ ਰਿਹਾ ਡਿਸੀਜਨ ਦੇ ਹਵਾਲੇ ਨਾਲ ਕਿ ਇੱਕ ਅੱਛਾ ਡਿਸੀਜਨ ਤੁਸੀਂ ਲਿਆ ਹੈਗਾ। ਉਹਦੀ ਮੁਬਾਰਕਬਾਦ, ਖੈਰ ਮੁਬਾਰਕ, ਔਰ ਸਾਡੇ ਲਈ ਦੁਆਗੋ ਰਹੀਓ ਕਿ ਕੋਈ ਮਤਲਬ ਐਸੀ ਸ਼ਰ ਪਸੰਦੀ ਨਾ ਹੋਵੇ ਕਿ ਗੱਲ ਇੱਥੇ ਕਲੋਜ਼ ਹੋ ਜਾਵੇ। ਜੀ ਬਿਲਕੁਲ। ਮੈਂ ਫਿਰ ਆਪਣੀ ਯੂਨੀਅਨ ਨੂੰ, ਮੇਰੇ ਸਦਰ ਹਾਜੀ ਅਹਿਮਦ ਜ਼ਮਾਨ ਸਾਹਿਬ, ਮੇਰੇ ਚੇਅਰਮੈਨ ਉਸਤਾਦ ਭੂਮੀ ਜੱਟ ਸਾਹਿਬ ਜੀ, ਜੀ ਮੇਰੇ ਬਾਨੀ ਚੋਰੀ ਕਮਰ ਜ਼ਮਾਨ ਰਮਾਨ ਸਾਹਿਬ ਜੀ, ਔਰ ਮੇਰੇ ਗਰੁੱਪ ਦੇ ਦੋਸਤ ਜਿਹੜੇ ਨੂੰ ਮਿਹਨਤ ਕਰ ਰਹੇ, ਆਬਰ ਫੁਰਕਾਨ ਸਾਹਿਬ, ਸ਼ਹਿਜ਼ਾਦਾ ਕਸਾਈ ਸਾਹਿਬ, ਇਹ ਬੜੀ ਮਿਹਨਤ ਕਰਦੇ। ਜੀ ਜੀ ਬਿਲਕੁਲ। ਅਤੇ ਅੱਲਾ ਪਾਕ ਇਹਨਾਂ ਦੀ ਯਾਦੀ ਕਰੇ, ਇਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ। ਆਮੀਨ। ਔਰ ਅਗਰ ਇਹ ਮੇਰੇ ਨਾਲ ਸ਼ਾਨਾ ਬਿਸ਼ਾਨਾ ਰਹੇ ਜੀ, ਤਾਂ ਇਨਸ਼ਾਅੱਲਾ ਤਾਲਾ, ਮੇਰਾ ਨਹੀਂ ਖਿਆਲ, ਬੜੇ ਵੱਡੇ ਦਿਲ ਵਾਲੇ ਬੰਦੇ ਆ ਪਰਲੇ ਪਾਸੇ ਵੀ, ਇੱਦਾਂ ਹੀ ਆ, ਖਾਸ ਕਰ ਐਸ ਐਮ ਰਸ਼ੀਦ ਪੂਰੀ ਗਰੁੱਪ, ਖਾਲਾ ਡੋਗਰ ਸਾਹਿਬ ਸਦਰ ਆ ਉਹਨਾਂ ਦੇ ਜੀ ਜੀ, ਅਤੇ ਬਾਈ ਖਾਲਸ ਸਾਹਿਬ ਤਾਂ ਪਹਿਲਾਂ ਹੀ ਸਾਡੇ ਜੁੜੇ ਨੇ। ਹਾਂਜੀ ਹਾਂਜੀ, ਮਾਸ਼ਾਅੱਲਾ। ਅਤੇ ਇਹਨੂੰ ਨਾ ਲਾਜ਼ਮੀ ਸੋਚਣ ਤਮਾਮ ਗਰੁੱਪਸ ਜਿਤਨੇ ਛੋਟੇ ਬੜੇ ਸ਼ੌਕੀਨ ਆ ਜੀ ਜੀ, ਇਹਨੂੰ ਬਿਲਕੁਲ ਮਤਲਬ ਇਹਨੂੰ ਮੇਰੀ ਹੀਰੋਗੀਰੀ ਨਾ ਸਮਝਣ, ਨਾ ਮੈਂ ਕੋਈ ਨੰਬਰ ਗੇਮ ਕਰ ਰਿਹਾ, ਨਾ ਮੈਂ ਕਿਸੇ ਸ਼ੋਹਰਤ ਲਈ ਕਰ ਰਿਹਾ। ਬਿਲਕੁਲ, ਇਹ ਫੈਸਲਾਬਾਦ ਦੇ ਸ਼ੌਕ ਲਈ ਕਰ ਰਹੇ ਹੋ ਤੁਸੀਂ, ਮਤਲਬ ਅੱਲਾ ਵਾਸਤੇ ਮੈਂ ਚਾਹੁੰਦਾ ਸੀ ਕਿ ਯਾਰ ਮੈਂ ਕੋਈ ਐਸਾ ਕੰਮ ਕਰਾਂਗੇ ਯਾਰ ਇਹ ਸ਼ੌਕ ਬਿਹਤਰ ਹੋ ਜਾਵੇ। ਚਲੋ ਕਿਸੇ ਵਜ੍ਹਾ ਤੋਂ, ਕਿਸੇ ਵਕਤ ਸਾਡੀ ਵਜ੍ਹਾ ਤੋਂ ਖਰਾਬ ਵੀ ਹੋਇਆ ਹੈਗਾ। ਬਿਲਕੁਲ, ਲੇਕਿਨ ਹੁਣ ਇਹਨੂੰ ਸਹੀ ਕਰਦੇ, ਇਹਨੂੰ ਸੁਧਾਰ ਵੀ ਤਾਂ ਸਕਦੇ ਹਾਂ। ਬਿਲਕੁਲ ਸੁਧਾਰ ਸਕਦੇ ਹਾਂ ਜੀ, ਸਮਝ ਗਏ। ਬਿਲਕੁਲ ਬਿਲਕੁਲ। ਅਤੇ ਉਹਦੇ ਵਿੱਚ ਇਹ ਆ ਕਿ ਪੋਲੀਟੀਸ਼ੀਅਨਸ ਆਰ ਨੋਟ ਅਲਾਊਡ। ਬਿਲਕੁਲ ਸਹੀ ਹੈ, ਇਹ ਮੇਰਾ ਇਹ ਫੈਸਲਾ ਔਰ ਦੋਸਤਾਂ ਨੂੰ ਵੀ ਹੈ ਕਿ ਪੋਲੀਟੀਸ਼ੀਅਨ ਜਿਹੜੇ ਨੇ ਉਹਨਾਂ ਨੂੰ ਸ਼ੌਕ ਤੋਂ ਦੂਰ ਰੱਖਿਆ ਜਾਂਦਾ, ਭਾਈ ਪੋਲੀਟਿਕਸ ਹੀ ਕਰੋ ਤੁਸੀਂ, ਸ਼ੌਕ ਨਾ ਕਰੋ। ਅੱਛਾ ਉਸਤਾਦ ਮੁਹਤਰਮ, ਅਗਰ ਇੱਕ ਮਿਸਾਲ ਹੈ ਕਿ ਤੁਹਾਡਾ ਜਿਹੜਾ ਤੁਸੀਂ ਡਿਸੀਜਨ ਲਿਆ, ਕਾਮਯਾਬੀ ਵੀ ਮਿਲ ਜਾਂਦੀ ਹੈ ਅਗਰ ਤੁਹਾਨੂੰ, ਔਰ ਅਗਰ ਨਾਕਾਮੀ ਵੀ ਮਿਲ ਜਾਂਦੀ ਹੈ, ਇਹਦੇ ਦੋਨਾਂ ਸੂਰਤਾਂ 'ਚ ਮੇਰਾ ਇਹ ਕੁਐਸਚਨ ਹੈ ਕਿ ਸੀਜ਼ਨ ਅੱਗੋਂ ਜਿਹੜਾ 2024 ਆ ਰਿਹਾ ਜਾਂ ਅੱਗੋਂ ਜਿਹੜਾ ਅੱਸੂ ਆ ਰਿਹਾ 2023 ਦਾ, ਇਹਦੇ ਵਿੱਚ ਤੁਸੀਂ ਖੁਦ ਹਲੇ ਸ਼ੌਕ ਕਰੋਗੇ ਜਾਂ ਹਲੇ ਵੀ ਆਪਣੇ ਕੰਮਾਂ ਕਾਰਾਂ 'ਚ ਮਸਰੂਫ ਹੋ? ਦੇਖੋ ਜੀ, ਸ਼ੌਕ ਹੋਏਗਾ ਮੇਰੀ ਛੱਤ ਜੀ, ਕਾਸ਼ਿਫ ਸਾਹਿਬ ਮਾਸ਼ਾਅੱਲਾ ਉੱਥੇ ਚਲੇ ਗਏ ਨੇ ਜੀ ਜੀ, ਅਤੇ ਤੁਹਾਨੂੰ ਪਤਾ ਅੱਗੇ ਵੀ ਤਾਂ ਉਹੀ ਡਾਂਦਾ। ਹਾਂ, ਉਹੀ ਡਾਂਦਾ, ਠੀਕ ਹੈ ਜੀ, ਨਾਲ ਮੇਰੀ ਥੋੜ੍ਹੀ ਬਹੁਤੀ ਹੈਲਪ ਹੁੰਦੀ। ਬਿਲਕੁਲ। ਅਤੇ ਸ਼ੌਕ ਹੋਏਗਾ ਸਹੀ ਜਦੋਂ ਇਹ ਸਾਰੇ ਪਲੇਅਰ ਵਿੱਚ ਆਉਣਗੇ, ਫਿਰ ਮੇਰਾ ਦਿਲ ਕਰੇਗਾ ਸ਼ੌਕ ਕਰਨ, ਫਿਰ ਤੁਹਾਡਾ ਅੰਦਰੋਂ ਦਿਲ ਕਰੇਗਾ ਸ਼ੌਕ ਕਰਨ ਨੂੰ, ਫਿਲਹਾਲ ਦਿਲ ਅੰਦਰੋਂ ਨਹੀਂ ਹੈ। ਇੱਕ ਸ਼ੌਕੀਨ ਕੋਈ ਵੀ ਨਾ ਸੋਚੇ, ਸ਼ੌਕ ਦਾ ਇੱਕ ਜਨੂੰਨ ਹੁੰਦਾ ਅੰਦਰ। ਹਾਂ, ਠੀਕ ਹੈ, ਜਨੂੰਨ ਹੁੰਦਾ, ਮਤਲਬ ਹਰ ਸ਼ੌਕੀਨ ਦੇ ਅੰਦਰ ਇੱਕ ਰਾਕਸ਼ਸ ਹੁੰਦਾ ਮੇਰੀ ਜ਼ਬਾਨ 'ਚ, ਕਿਸੇ ਦਾ ਸੁੱਤਾ ਤੇ ਕਿਸੇ ਦਾ ਜਾਗਦਾ। ਬਿਲਕੁਲ, ਸਮਝਦੇ। ਤੇ ਗੱਲ ਇਹ ਆ ਕਿ ਜਦੋਂ ਜਨੂੰਨ ਹੋਏਗਾ ਨਾ ਕਿ ਯਾਰ ਇਤਨੇ ਚੈਂਪੀਅਨ ਦਾ, ਮਤਲਬ ਮੇਰੇ ਸ਼ਹਿਰ ਦੇ ਬਹੁਤ ਚੈਂਪੀਅਨ ਹੋ। ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਹੈ, ਬੜੇ ਚੋਟੀ ਦੇ ਮਾਵਤਾ ਇੰਜੀ ਹੈ। ਮੈਂ ਕਹਿੰਦਾ 49-50 ਡਿਗਰੀ 'ਚ ਵੀ ਮੈਂ ਆਪਣੇ ਦੋਸਤਾਂ ਦੇ ਕਬੂਤਰ 7 ਵਜੇ ਬਹਿੰਦੇ ਦੇਖੇ, ਬਹਿੰਦੇ ਦੇਖੇ, ਖਵਾ ਮੇਰੇ ਰੀਫ ਆ, ਖਵਾ ਮੇਰੇ ਦੋਸਤ ਆ। ਬਿਲਕੁਲ, ਮੇਰੇ ਲਈ ਉਹ ਬਾਇਸੇ ਫਖਰ ਆ, ਉਹ ਮੇਰੇ ਸ਼ਹਿਰ ਦੇ ਸ਼ੌਕੀਨ ਆ। ਬਿਲਕੁਲ ਸਹੀ, ਮੈਂ ਕਦੀ ਇਸ ਗੱਲ 'ਚ ਨੈਗੇਟਿਵ ਨਹੀਂ ਰਿਹਾ ਕਿ ਉਹਦੇ ਉੜੇ ਆ ਅਤੇ ਮੈਂ ਸੜ ਜਾਵਾਂ। ਹਾਂ, ਮੇਰੇ ਅੰਦਰ ਹਸਦ ਦਾ ਪਹਿਲੂ ਨਹੀਂ ਹੈ, ਮੇਰੀ ਨਸਲ 'ਚ ਨਹੀਂ ਹੈ। ਬਿਲਕੁਲ ਸਹੀ, ਮੈਂ ਇਹ ਗੱਲ ਕਹਿੰਦਾ ਕਿ ਜਿਹੜਾ ਜਿੱਤੇ ਉਹਨੂੰ ਮੁਬਾਰਕਬਾਦ ਦਿਓ। ਬਿਲਕੁਲ, ਉਹਨੂੰ ਇਕੱਠ ਦੇ ਵਿੱਚ ਇਤਨੀ ਇੱਜ਼ਤ ਦਿਓ ਕਿ ਉਹਦੇ ਨਾਲ ਦੇ ਕਹਿਣਗੇ ਯਾਰ ਤੇਰਾ ਇੰਤਖਾਬ ਇਹ ਸਹੀ ਬੰਦੇ ਸੀ। ਸਹੀ ਬੰਦੇ ਸੀ, ਨਹੀਂ ਦੇਖੋ ਨਾ ਸਾਡੇ ਇਕੱਠ ਹੁੰਦੇ ਰਹੇ ਆ, ਦੁਨੀਆਂ ਨੇ ਦੇਖੇ ਆ ਇਕੱਠ। ਇਹ ਮੈਂ ਕਹਿ ਰਿਹਾ ਅਸੀਂ ਇਹ ਉਹਨਾਂ ਨੂੰ ਇਹ ਬੰਦੇ ਉਹਨਾਂ ਦੇ ਨਾਲ ਦੇ ਕਹਿਣ, ਉਹਨਾਂ ਦੇ ਦੋਸਤ ਅਹਿਬਾਬ, ਕੋਈ ਕਬੂਤਰਬਾਜ਼ ਨਹੀਂ ਹੁੰਦੇ ਕਿ ਯਾਰ ਬੜੇ ਅੱਛੇ ਬੰਦੇ ਜਿੱਥੋਂ ਸਾਨੂੰ ਤੂੰ ਲੈ ਕੇ ਆ, ਲੈ ਕੇ ਗਏ, ਉਹਨਾਂ ਦੇ ਇਕੱਠ 'ਚ ਸਾਡੀ ਬੜੀ ਇੱਜ਼ਤ ਹੋਈ। ਸਮਝ ਗਿਆ? ਬਿਲਕੁਲ ਬਿਲਕੁਲ। ਅਤੇ ਫਿਰ ਇੱਕ ਦਫ਼ਾ ਐਸ ਐਮ ਰਸ਼ੀਦ ਪੂਰੀ ਗਰੁੱਪ, ਕਾਲਾ ਡੋਗਰ ਸਾਹਿਬ, ਇਸ ਗੱਲ ਨੂੰ ਤੁਸੀਂ ਵੀ ਸੋਚਣਾ, ਮੇਰਾ ਗਰੁੱਪ ਵੀ ਇਸ ਗੱਲ ਨੂੰ ਸੋਚੇ। ਬਿਲਕੁਲ, ਅਲਹਮਦੁਲਿਲਾ, ਅਲਹਮਦੁਲਿਲਾ, ਮੇਰਾ ਖਿਆਲ ਆ ਕਿ ਮੇਰੇ ਦੋਸਤ ਮੇਰੀ ਗੱਲ ਮੰਨਣਗੇ ਇਨਸ਼ਾਅੱਲਾ। ਸਹੀ, ਅੱਛਾ ਡਿਸੀਜਨ ਹੈ। ਮਾਜ਼ਰਤ ਇਹ ਆ ਕਿ ਮੈਂ ਤੁਹਾਡੇ ਨਾਲ ਕਿਸੇ ਨਾਲ ਡਿਸਕਸ ਨਹੀਂ ਕੀਤਾ, ਠੀਕ ਹੈ, ਕਿਉਂਕਿ ਮੇਰੀ ਇੱਕ ਸੋਚ ਸੀ ਅਗਰ ਮੈਂ ਪਹਿਲੇ ਡਿਸਕਸ ਕਰਦਾ ਨਾ ਇਸ ਗੱਲ ਦੇ ਵਿੱਚ ਪਬਲਿਕ ਹੋਣ ਤੋਂ ਪਹਿਲੇ ਹੀ, ਜੀ ਜੀ ਜੀ, ਬਹੁਤ ਸੀਆਂ ਐਸੀਆਂ ਗੱਲਾਂ ਆ ਜਾਣੀਆਂ ਸੀ ਜਿਹੜੀਆਂ ਮੇਰਾ ਪੈਗਾਮ ਅੱਗੇ ਤੱਕ ਨਹੀਂ ਸੀ ਜਾਣਾ। ਬਿਲਕੁਲ, ਕਿਸੇ ਨੇ ਕੋਈ ਗੱਲ ਕਰਕੇ ਮੈਨੂੰ ਡਿਸਾਈਡ ਕਰ ਦੇਣਾ ਸੀ, ਸਹੀ, ਉਹ ਨਹੀਂ, ਉਹ ਤੇ ਇੰਜ ਕਹਿੰਦਾ, ਉਹ ਤੇ ਇੰਜ ਕਹਿੰਦਾ। ਬਿਲਕੁਲ, ਮੈਂ ਇਹ ਫਿਰ ਗੱਲ ਕਹਿ ਰਿਹਾ ਅੱਲਾ ਨੂੰ ਆਦਰ ਨਾਲ ਜਾਣ ਕੇ ਕਿ ਕੋਈ ਨੰਬਰ ਗੇਮ ਨਹੀਂ ਹੈ, ਸਹੀ, ਕੋਈ ਸਾਜ਼ਿਸ਼ ਕਿਸੇ ਨਾਲ ਰਲ ਕੇ ਨਹੀਂ ਹੈ। ਬਿਲਕੁਲ ਸਹੀ, ਮੇਰੀ ਜ਼ਾਤੀ ਰਾਏ ਆ, ਮੇਰੇ ਇਕੱਲੇ ਦੀ। ਬਿਲਕੁਲ, ਠੀਕ, ਇਹ ਸ਼ੌਕੀਨ ਨਜ਼ਰ ਆਦ ਵਿੱਚ ਸ਼ੌਕ ਕਰਨ,
ਲੰਬੀਆਂ ਸੈਂਚਰੀਆਂ ਵੱਜਣ ਮੇਰੇ ਸ਼ਹਿਰ ਦੀਆਂ ਜੀ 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 ਦੁਨੀਆ ਸਾਨੂੰ ਦੇਖੇ ਦੁਨੀਆ ਦੇਖੇ ਜਿਹੜਾ ਇਹਦਾ ਨਾਮ ਡੁੱਬਿਆ ਸ਼ਹਿਰ ਦਾ ਦੁਬਾਰਾ ਦੁਨੀਆ ਤੇ ਆਵੇ ਲੇਕਿਨ ਉਸਤਾਦ ਇੱਕ ਛੋਟਾ ਜਿਹਾ ਕੁਐਸਚਨ ਹੋ ਰਿਹਾ ਸੁਲਾ ਹੋ ਜਾਂਦੀ ਹੈ ਦੋਸਤਾਂ ਬਾਪ ਸ਼ਮੂਲੀਅਤ ਕਰ ਲੈਂਦੇ ਆ ਜਿਸ ਤਰ੍ਹਾਂ ਤੁਸੀਂ ਸ਼ਡਿਊਲ ਦੱਸਿਆ ਟੂਰਨਾਮੈਂਟਸ ਦਾ ਠੀਕ ਹੈ ਇਸੇ ਤਰ੍ਹਾਂ ਹੀ ਰਹਿਣਾ ਜਾਂ ਪੁਰਾਣੇ ਸ਼ਡਿਊਲਸ ਤੇ ਕਬੂਤਰਬਾਜ਼ੀ ਕਰਨੀ ਨਹੀਂ ਨਹੀਂ ਅਸੀਂ 1-to-1 ਬਾਜ਼ੀ ਨਹੀਂ ਖੇਡਦੇ ਠੀਕ ਹੈ ਉਹ ਬਾਇਸੇ ਲੜਾਈ ਹੈ ਮਤਲਬ ਜਿੱਦਾਂ ਕਿ ਘਟਿਆ ਪਾਨ ਨਹੀਂ ਸੀ ਹੁੰਦਾ ਫਿਕਸ ਕਬੂਤਰਬਾਜ਼ੀ ਸੀ 1-to-1 ਹੁੰਦਾ ਉਹਦੇ ਹੱਕ 'ਚ ਨਹੀਂ ਉਹਦੇ ਹੱਕ 'ਚ ਨਹੀਂ ਹੈ ਮੈਂ ਜਿਹੜੀ ਚੀਜ਼ ਤੁਹਾਨੂੰ ਦੱਸੀ ਆ ਮਤਲਬ ਉਹ ਜੋ ਮਰਜ਼ੀ ਖੇਡ ਲੈਣ ਜੀ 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 ਉਹ ਤੇ ਉਹਨਾਂ ਦਾ ਡਿਸੀਜਨ ਉਹਨਾਂ ਦਾ ਡਿਸੀਜਨ ਹੈ ਲੇਕਿਨ ਤੁਹਾਡੀ ਆਪਣੀ رائے ਹੈ ਵੀ ਮੈਂ ਇਹ ਚਾਹਨਾ ਕਿ ਬਸ ਨਾ ਇਹ ਜਿਹੜਾ ਸ਼ੌਕ ਹੈ ਨਾ ਜੀ ਕਿਉਂਕਿ ਮੈਨੂੰ ਬਹੁਤ ਸੇ ਫੋਨ ਆਏ ਜੀ ਕਿ ਜਨਾਬ ਇਹ ਕੱਪ ਤੁਸੀਂ ਸੁਣਿਆ ਲਿਖਿਆ ਸੀ ਕੀ ਕੀਤਾ ਸੀ ਸੁਣਿਆ ਲਿਖਿਆ ਸੀ ਖਸੂਸੀ ਕਾਗਜ਼ ਤੁਹਾਡੀ ਕਿਸੇ ਯਾਰ ਇੰਜੜ ਆਓ ਤੁਹਾਨੂੰ ਬੜਾ ਮਜ਼ਾ ਆਏਗਾ ਬਿਲਕੁਲ ਕੱਪ ਉਡਾਉਣ ਦਾ ਔਰ ਬੜਾ ਮਜ਼ਾ ਆਇਆ ਔਰ ਮੈਂ ਸ਼ਹਿਜ਼ਾਦਾ ਉਸਤਾਦ ਰਜ਼ਾਕ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਅਗਰ ਤੁਸੀਂ ਇਹ ਕੱਪ ਉਡਾ ਲਿਆ ਜੀ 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 ਮੇਰੀ ਇਹ ਗੱਲ ਯਾਦ ਰੱਖਣਾ ਕਿ ਤੁਹਾਨੂੰ ਦੁਨੀਆ ਦੇ ਸਾਰੇ ਸ਼ੌਕ ਮੁੱਕ ਜਾਣਗੇ ਤੁਹਾਡਾ ਸ਼ੌਕ ਨਹੀਂ ਮੁੱਕਣ ਲੱਗਾ ਤੁਹਾਡਾ ਸ਼ੌਕ ਉੱਤੇ ਚੱਲ ਜਾਏਗਾ ਇਦਾਂ ਹੀ ਔਰ ਅਲਹਮਦੁਲਿਲਾ ਮੈਂ ਉਸ ਗੱਲ ਦੇ ਵਿੱਚ ਕਾਮਯਾਬ ਹੋ ਗਿਆ ਬਿਲਕੁਲ ਮੇਰਾ ਗਰੁੱਪ ਕਾਮਯਾਬ ਹੋ ਗਿਆ ਬਿਲਕੁਲ ਬਹੁਤ ਅੱਛਾ ਸ਼ੌਕ ਲੋਕਾਂ ਨੇ ਲਿਖਿਆ ਬਹੁਤ ਅੱਛੀਆਂ ਸੈਂਚਰੀਆਂ ਬਹੁਤ ਅੱਛੇ ਰਿਕਾਰਡ ਬਿਲਕੁਲ ਦੇਖਣ ਨੂੰ ਮਿਲੇ ਸਾਡੇ ਸ਼ਹਿਰ ਦੀਆਂ ਵੀ ਸੈਂਚਰੀਆਂ ਚੜੀਆਂ ਬਿਲਕੁਲ ਠੀਕ ਹੈ ਜੀ ਬਿਲਕੁਲ ਉਹ 2-2, 3-3 ਕਬੂਤਰ ਉਹ ਹਿੱਟ ਉਹ ਕਿਸੇ ਨੂੰ ਗੱਲ ਦੀ ਸਮਝ ਨਹੀਂ ਆਉਂਦੀ ਦੌਰ ਹੈਗਾ ਸੋਸ਼ਲ ਮੀਡੀਆ ਦਾ ਬਿਲਕੁਲ ਇੰਜੀ ਹੈ ਪਤਾ ਲੱਗਦਾ ਜੀ ਮੁੰਨੇ ਕੋਲ 2 ਕਬੂਤਰ ਰਹਿ ਗਏ ਤੇ ਘੰਟੇ ਮੇਰੇ 20 ਬਣਨੇ ਦੋਵਾਂ ਨਾਲ ਭਾਲੇ ਦੇ ਬਿਲਕੁਲ ਬਿਲਕੁਲ ਉਹ ਲਿਖ ਕੇ ਲਾ ਲੈਂਦੇ ਜੀ ਆ ਮੁੰਨੇ ਦੇ 20 ਘੰਟੇ ਆ ਪਰ ਕਿਆ ਮੈਂ ਉਸ ਬਾਤ ਪੇ ਜਸਟੀਫਿਕੇਸ਼ਨ ਦੂੰ ਨਾ ਬਿਲਕੁਲ ਸਹੀ ਹੈ ਮੇਰੀ ਬਾਤ ਸਮਝ ਰਹੇ ਆਪ ਜੀ ਜੀ ਬਿਲਕੁਲ ਤੋ ਮੈਂ ਇਹ ਚਾਹਤਾ ਥਾ ਆਪ ਸਭ ਦੋਸਤ ਇਕੱਠੇ ਹੋ ਜਾਏ ਔਰ ਅੱਛਾ ਸ਼ੌਕ ਔਰ ਅੱਛਾ ਸ਼ੌਕ ਲੋਕੋਂ ਕੋ ਦਿਖਾਏ ਸੈਂਚਰੀਆਂ ਲਗੇ ਸੈਂਚਰੀ ਸਹੀ ਦੁਨੀਆ ਮੈਂ ਆਪਕਾ ਨਾਮ ਹੋਗਾ ਇਨਸ਼ਾਅੱਲਾ ਤਾਲਾ ਇਨਸ਼ਾਅੱਲਾ ਠੀਕ ਹੈ ਜੀ ਰਾਣਾ ਸਾਹਿਬ ਬਹੁਤ ਸ਼ੁਕਰੀਆ ਤੁਹਾਡਾ ਜੀ ਬੜੀ ਇੱਕ ਅੱਛਾ ਡਿਸੀਜਨ ਹੈ ਤੁਹਾਡਾ ਮੇਰੀ ਤਰਫੋਂ ਵੀ ਮੈਂ ਤੁਹਾਨੂੰ ਬੈਸਟ ਆਫ ਲੱਕ ਕਹਾਂਗਾ ਔਰ ਐਪਰੀਸ਼ੀਏਟ ਵੀ ਕਰਾਂਗਾ ਇਸ ਚੀਜ਼ ਦੇ ਉਹ ਤੁਹਾਡੀ ਮਿਹਰਬਾਨੀ ਹੈ ਜੀ ਕਿਉਂਕਿ ਬਹੁਤ ਸਾਰੇ ਦੋਸਤ ਸੀ ਉਹ ਚਾਹੁੰਦੇ ਸੀ ਕਿ ਯਾਰ ਇਹ ਕੰਮ ਹੋਵੇ ਕੋਈ ਮੇਨ ਬੰਦਾ ਖੜਾ ਹੋਵੇ ਯੂਨੀਅਨ ਦਾ ਤੇ ਫਿਰ ਸ਼ਾਇਦ ਹੋ ਜਾਏ ਤੇ ਤੁਸੀਂ ਇਹ ਡਿਸੀਜਨ ਲਿਆ ਯਕੀਨ ਮੰਨੋ ਮੈਂ ਮਤਲਬ ਮੈਨੂੰ ਜ਼ਾਤੀ ਤੌਰ ਤੇ ਬੜੀ ਖੁਸ਼ੀ ਹੋਈ ਇਸ ਚੀਜ਼ ਦੀ ਕਿ ਤੁਸੀਂ ਫੈਸਲਾਬਾਦ ਨੂੰ ਜੋੜ ਰਹੇ ਹੋ ਯਾਰ ਮੈਂ ਤੇ ਦੇਖੋ ਮਤਲਬ ਬਾਰ ਬਾਰ ਇੱਕ ਗੱਲ ਅੱਛੀ ਨਹੀਂ ਲੱਗਦੀ ਮੈਂ ਤੇ ਆਪਣਾ ਅਹੁਦਾ ਛੱਡਣ ਨੂੰ ਵੀ ਤਿਆਰ ਹਾਂ ਬਿਲਕੁਲ ਕੋਈ ਅਹੁਦਾ ਛੋਦਾ ਨਹੀਂ ਸਭ ਅਸੀਂ ਬਰਾਬਰ ਹਾਂ ਠੀਕ ਹੈ ਜੀ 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 ਸਾਰੇ ਦੋਸਤ ਮੁਸ਼ਾਵਰਤ ਨਾਲ ਬੈਠ ਕੇ ਪਿਆਰ ਨਾਲ ਮੁਹੱਬਤ ਨਾਲ ਇਸ ਗੇਮ ਨੂੰ ਚਾਲੂ ਕਰਨ ਬਿਲਕੁਲ ਔਰ ਮੈਂ ਕਹਿੰਦਾ ਕਿ ਮੈਂ 30 ਛੱਤਾਂ 'ਤੇ ਬੈਠਾ ਮੇਰਾ ਖਿਆਲ 50 ਹੋ ਜਾਣੀਆਂ ਉਮੀਦ ਆ ਮੈਨੂੰ ਇਨਸ਼ਾਅੱਲਾ ਅੱਛਾ ਸ਼ੌਕ ਹੋਏਗਾ ਬਹੁਤ ਅੱਛਾ ਇਹ ਇਨਾਮੀ ਰਕਮ ਦੀ ਸ਼ਕਲ 'ਚ ਰਕਮ ਆ ਜਾਏਗੀ ਜੂਏ ਦਾ ਅਨਸਰ ਨਿਕਲ ਜਾਏਗਾ ਬਿਲਕੁਲ ਜਿਹੜਾ ਐਲੀਗੇਸ਼ਨ ਸਾਡੇ ਤੇ ਆਉਂਦਾ ਕਿਉਂਕਿ ਅਕਸਰ ਟੈਂਪਰਾਮੈਂਟ ਹਾਈ ਹੁੰਦੇ ਆ ਜਦੋਂ ਬਾਜ਼ੀ ਸ਼ਾਜ਼ੀ ਲੱਗਦੀ ਉਹਦੇ ਵਿੱਚ ਮੂੰਹ 'ਚ ਪੁੱਠੀਆਂ ਸਿੱਧੀਆਂ ਗੱਲਾਂ ਨਿਕਲ ਜਾਂਦੀਆਂ ਉਹ ਬਾਜ਼ੀਆਂ ਉਹ ਕਲਿੱਪ ਚੁੱਕੇ ਜਾਂਦੇ ਦੇਖੋ ਜੀ ਜੂਆ ਹੋ ਰਿਹਾ ਜੀ ਸਿੱਧਾ ਹੀ ਇਹ ਕੰਮ ਆ ਠੀਕ ਆ ਜੀ ਉਹਦੇ ਤਹਿ ਦੇ ਕੰਮ ਹੋ ਜਾਏਗਾ ਮਤਲਬ ਲਾਹੌਰ ਦਾ ਇੱਕ ਸ਼ੌਕ ਆ ਮਤਲਬ ਲੱਖ ਜਾਂ 2 ਲੱਖ ਰੁਪਏ ਐਂਟਰੀ ਜੀ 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 68 ਛੱਤਾਂ 'ਚ ਹਾਂ 2 ਲੱਖ ਵਾਲੇ ਕੱਪ 'ਚ ਮਤਲਬ ਸਾਡੇ ਸ਼ਹਿਰ 'ਚ ਵੀ ਯਾਰ ਰੌਣਕ ਲੱਗਣੀ ਚਾਹੀਦੀ ਆ ਬਿਲਕੁਲ ਹੋਣੀ ਚਾਹੀਦੀ ਬਿਲਕੁਲ ਮੇਲੇ ਲੱਗਣੇ ਚਾਹੀਦੇ ਆ ਬਿਲਕੁਲ ਬਿਲਕੁਲ ਇੱਥੇ ਕਿਹੜਾ ਗੁੱਜਰ ਫਿੜ ਗਿਆ ਕਿ ਸਨਾਤਨਪੁਰ 'ਚ ਮੇਲਾ ਹੀ ਨਹੀਂ ਲੱਗਣਾ ਨਹੀਂ ਲੱਗਣਾ ਜੀ ਇਹ ਮੇਲੇ ਲਾਓ ਯਾਰ ਸ਼ੌਕ ਦੇ ਮੇਲੇ ਲਾਓ ਇਨਸ਼ਾਅੱਲਾ ਹੈ ਇਨਸ਼ਾਅੱਲਾ ਇਨਸ਼ਾਅੱਲਾ ਮੀਡੀਆ ਦਾ ਕਿਰਦਾਰ ਬਹੁਤ ਜ਼ਰੂਰੀ ਆ ਹਾਂਜੀ ਜਿਹੜੇ ਮੈਂ 3 ਬੰਦਿਆਂ ਨਾਲ ਦੇ ਉਹਨਾਂ ਦਾ ਕਿਰਦਾਰ ਬਹੁਤ ਜ਼ਰੂਰੀ ਆ ਬਿਲਕੁਲ ਇਕੱਲਾ ਕੋਈ ਕੁਛ ਨਹੀਂ ਕਰ ਸਕਦਾ ਬਿਲਕੁਲ ਸਹੀ ਕਹਿ ਰਹੇ ਸਮਝਦੇ ਹੋ ਬਿਲਕੁਲ ਮੀਡੀਆ ਰੀੜ ਦੀ ਹੱਡੀ ਆ ਕਿ ਜਿਹਨੂੰ ਮਰਜ਼ੀ ਚੁੱਕ ਲੈਣ ਤੇ ਜਿਹਨੂੰ ਮਰਜ਼ੀ ਸੁਣਿਆ ਕਰ ਦੇਣ ਬਿਲਕੁਲ ਸਮਝਦੇ ਹੋ ਬਿਲਕੁਲ ਸਹੀ ਕਹਿ ਰਹੇ ਤੇ ਇਹ ਤੁਹਾਡੀ ਵੀ ਮਿਹਰਬਾਨੀ ਆ ਬਲਕਿ ਦੁਨੀਆ ਦੇ ਜਿੰਨੇ ਮੀਡੀਆ ਵਾਲੇ ਦੇਖ ਰਹੇ ਆ ਜੀ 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 ਤੁਸੀਂ ਸਾਰੇ ਸਾਡੇ ਲਈ ਕਾਬਲੇ ਇਤਰਾਮ ਸ਼ੁਕਰੀਆ ਤੁਸੀਂ ਬੜੀ ਬੜੀ ਜਗ੍ਹਾ ਜਾ ਕੇ ਸਾਡਾ ਲਾਈਵ ਚਲਾਉਂਦੇ ਹੋ ਸਾਨੂੰ ਦੁਨੀਆ ਦੇਖਦੀ ਅੱਲਾ ਦੀ ਕਸਮ ਤੁਹਾਡੀ ਵਜ੍ਹਾ ਤੋਂ ਆ ਸ਼ੁਕਰੀਆ ਜੀ ਦੁਨੀਆ ਸਾਨੂੰ ਜਾਣਦੀ ਹੈ ਇਸ ਮੀਡੀਆ ਦੀ ਵਜ੍ਹਾ ਤੋਂ ਸਾਨੂੰ ਦੁਨੀਆ ਜਾਣਦੀ ਹੈ ਸਾਨੂੰ ਕੌਣ ਜਾਣਦਾ ਬਿਲਕੁਲ ਮਹੱਲੇ ਜਾਣਦੇ ਹੋਣਗੇ ਸ਼ਹਿਰ 'ਚ ਜਾਣਦੇ ਹੋਣਗੇ ਸਹੀ ਗੱਲ ਠੀਕ ਹੈ ਤੇ ਮਿਹਰਬਾਨੀ ਕਰੋ ਇਸ ਸ਼ੌਕ 'ਚ ਪਿਆਰ ਵੰਡੋ ਮੁਹੱਬਤ ਵੰਡੋ ਇੱਕ ਦੂਜੇ ਦੇ ਫੁੱਲ ਸੁੱਟੋ ਸਹੀ ਤੇ ਚੌਧਰੀ ਸਾਹਿਬ ਵਾਲੀ ਗੱਲ ਯਾਦ ਆ ਗਈ ਕੇਰੀ ਨਾ ਸੁੱਟੋ ਕੇਰੀ ਨਾ ਸੁੱਟੋ ਸਮਝਦੇ ਹੋ ਇੱਕ ਬੜੀ ਮਸ਼ਹੂਰ ਚੌਧਰੀ ਸਾਹਿਬ ਗੱਲ ਸੁਣਾਉਂਦੇ ਹੁੰਦੇ ਕੇਰੀ ਵਾਲੀ ਤੇ ਚੌਧਰੀ ਸਾਹਿਬ ਤੁਹਾਡਾ ਨਾਮ ਮੁਕਾਤਾ ਵਾ ਅੱਲਾ ਪਾਕ ਤੁਹਾਨੂੰ ਯਾਦੀ ਦੇਵੇ ਸਾਡੀ ਬਾਂਹ ਬਣੋ ਤੇ ਮਿਹਰਬਾਨੀ ਕਰਾਓ ਦੋਸਤਾਂ ਨੂੰ ਬੁਲਾਓ
प्यार मोहब्बत ना उस्ताद इमरान मानी साहब, उस्ताद अबुल फुरकान साहब, उस्ताद कौमी जट साहब, ते अपना उस्ताद सारा साहब, उस्ताद दीमा, उस्ताद शहजादा, उस्ताद रजाक, ये मेरे बुरे वक्त के साथी है। मैं सारी जिंदगी इन्हों का मशहूर रहांगा। जैन जट असं इन्हों मशहूर हाँ, तो ये साड़िया बाहवा बन ये मतलब इस गल अगे तक लैके जा के मतलब 8-10 चैंपियंस एक टूरनामेंट चुड़ते हो बिल्कुल खड़ाकते हो ना जी खड़ाकते हो गए कोई शक नहीं कोई शक एक जे एक तो बचे ना जी हाँ जी साडा भी शौक बधे चलो अल्लाह खैर करे। बाकी तमाम दोस्तों का मैं बड़ा मशहूर हाँ जो देख रहे हैं और प्लीज बी पॉजिटिव साडे शौक नूं प्रमोट करन लई साडी मदद करो जी जी। और दूसरे ग्रुप नूं जिन्हां नूं मैं दावत दित्ती मियां साहब आप भी इसको प्रमोट करने के लिए हमारा साथ दें, हम आपके मशहूर रहेंगे। और काला डोगर साहब ठीक है जी, और जी ठीक है उस्ताद मोहतरम बहुत शुक्रिया आपका, बहुत मेहरबानी जी। तो जी दोस्तों यारफ साहब ने जी कमालिए तो अस्सलाम वालेकुम जी। उस्ताद मोहतरम क्या हाल है? ठीक है खैरियत से हैं उस्ताद मोहतरम? अचानक ही एक मुलाकात है आपके साथ, माशाल्लाह कमालिए में भी आपका भी एक नाम है कबूतरबाजी में, ठीक है एक अच्छे शौकीन होने के नाते आप फैसलाबाद आए हैं उस्ताद राणा मुन्ना साहब के पास, किस हवाले से आए हैं और फैसलाबाद की कबूतरबाजी के हवाले से आप क्या कहते हैं? मुन्ने भाई को तो जी अक्सर असं 2-4 दिन बाद मिलना ही होंगे जी, लेकिन जो मुन्ने भाई ने तजवीज दी है बहुत अच्छी जी। फैसलाबाद का एक नाम से असं अंदर बाहर जाइए सारे, असं शुरू बचपन तो शौक ही इस शहर तो शुरू किया जी। सही होना चाहिए सारे बाहर जाइए। मुन्ने भाई में यही सवाल करते लोग कि जी फैसलाबाद क्यों पिछे चला गया? पिछे चला गया है तो मेरी अच्छी तजवीज जी। चल बहुत शुक्रिया सर, थैंक यू सर, थैंक यू। लो जी दोस्तों अल्लाह सोने के हवाले जी, जिहड़े दोस्तों ने प्रोग्राम नूं देखिया लाइक किया शेयर किया मैं उन्हां दा भी बेहद मशहूर हाँ। और मजीद दोस्तों अगर रिक्वेस्ट है कि जी कि प्रोग्राम जिहड़ा जी इहनूं शेयर लाजमी करना, इंशाल्लाह थोड़ी देर बाद दोबारा लाइव होवांगे उस्ताद हाफिज़ फुरकान साहब उन्हां दे फार्म हाउस तो, उत्थे भी इंशाल्लाह जाके लाइव होवांगे, उत्थे भी अल्लाह कुल्ला दोस्तों दा होना, शुगर मिला होना, हाफिज़ साहब उन्हां दी तरफों दावत है उत्थे तमाम चोरी ग्रुप के दोस्तों। बहुत शुक्रिया जी, अस्सलाम वालेकुम जी। खोल नहीं जाता अच्छा।